इराक दे विच ट्रैवल एजेंटा वालों लड़कियां नूं बेच दिता गया सी अते राजसभा मैंबर संत बलबीर सिंह सिचेवाल दे यतना सदका इन्हां लड़कियां नूं भारत लियांदा गया है। लड़कियां तों इलावा मलेशिया तों एक लड़का भी वापस आया है जिहड़ा कि उत्थे जिकर कीता गया सी। इराक दे विचों आईआं इन्हां पीड़ित लड़कियां ने संत बलबीर सिंह सिचेवाल दा धन्नवाद कीता। संत सिचेवाल ने मुख्यमंत्री भगवंत मान दे कोलों मंग कीती है कि पंजाब विच ट्रैवल एजेंटां दा इक वड्डा गिरोह सरगर्म है जिसनूं काबू करन दी सख्त लोड़ है। इस तो अलावा दोवें लड़कियां ने दस्या कि उन्होंने फगवाड़ा की रहने वाली मनदीप कौर नाँ की ट्रैवल एजेंट ने 80,000 लैके पहला दुबई भेजा और 8 घंटे एयरपोर्ट पर रुकण तो बाद उन्होंने इराक भेज दिता गया, पर उन्होंने उत्थे जाके पता लगा कि उन्होंने बेच दिता गया है। दस टैल न्यूज की रिपोर्ट। अज का मंतव यही है कि जी खास करके मास्कट दुबई या इराक लड़कियां जाए उन्हां दे नाल अगे भी देखिया कि तकरीबन हुण तक 55 लड़कियां जिहड़ियां वापस आ चुकियां। 2 लड़कियां अज इह तुहाडे सामने आ रहीआं, थोड़े दिन पहलां जिहड़ियां है इह इराक तों वापस आईआं। एक दा नाम बीबी पवनवीर कौर, इह बटाले तों अमृतसर रहिंदे आ, ते दूसरी लड़की हैगी हरप्रीत कौर। तो इह थोड़े दिन ही पहलां जिहड़ियां है इराक तों वापस आईआं, ते इको दिन ही गईयां सीगियां अपने दुबई च, ते दुबई तो गां हरा के इन्हां नूं भेज दिता। तो इन्हां दे कोल जिहड़ा हैगा धक्के नाल काम कराउंदे सी, तनखाह दिंदे नहीं सी, ते तकरीबन 50,000 रुपया इन्हां नाल करके लगाए सी वी तुहानूं 50,000 रुपया महीने दा मिलेगा। इह दसदे आ कि सानूं तनखाह वी नहीं मिली, ते नाले धक्के नाल काम कराउंदे सीगे, ते जिहदे काम इन्हां दी इज्जत विरुद्ध कराउंदे सी। ते अगे भी देखिया कि यही हाल जरा उधर इन्होंने मुल्कों के खास करके लड़कियां जाए। तो असी तो यो बेनती करने वास्ते कि अपन लड़कियों खास करके इन अरब मुल्कों के ना भेजो, क्योंकि ये हूँ तक 55 लड़कियां वापस आ चुकी हैं। तो सब के नाल योजा बिहेव जोड़ा है देखा गया, वो जो इधर फस जाता कोई फिर जा केंद्र भी सानू 5 लाख 10 लाख 8 लाख रुपया दो, जा के इस लड़की की जगह से वो अपनी होर किसी लड़की नू भेजे तां असीं इहनू वापस भेजांगे। जदों फस जांदा फिर मां बाप कई बार पैसे इकट्ठे कर करके भी बहुत तरले करके भी हजे भी उत्थे दसदियां लड़कियां भी हजे भी उत्थे बहुत लड़कियां फसियां होईयां। तो असीं हाथ जोड़ के बेनती करते हैं मां बाप नू थोड़ा खा लो, पर लड़कियां नू इन्हां मुल्कां दे विच ना भेजो। तो यही साड़ी रिक्वेस्ट आ, बेनती है, ते असीं धन्नवाद करते हैं इंडियन एम्बेसी का, विदेश मंत्रालय का, जिन्होंने उद्यम करके इन लड़कियों वापस लेके आंदा। पंजाब सरकार का धन्नवाद करते हैं, तो मेहनती करते हैं मुख्यमंत्री साहब नूं कि जिहड़े ट्रैवल एजेंट इहो जिहे झासे दे के लड़कियों जिहड़े है बाहर इस तरह भेजते हैं, उन्हां दी जाके उन्हां नूं वेचदे आ, इन्हां दे उत्ते सख्त कार्रवाई होनी चाहिए। गरीब तो गरीब परिवार देखते हैं जो कोई पिछा ना कर सके, कुछ तो बच्चे जो है तो गरीबी की मार चले होंगी है, तो उ जाके जो कहते स्वीकार कर लेंगे, वो तो फिर उ जिदा की हैगी थोड़े बहुत जिन्हें पैसे देंगे वापस आई जाते हैं। जिहड़े बच्चे उन्होंने धंधिया नहीं जा सकते वो फिर उत्थे जाके फस जाते, दुखी भी होंगे, उत्थे आत्महत्या भी होंगे, बहुत कुछ जिहड़ा है सानूं लड़कियों ने दस्सिया। पर यह दुख की गल है कि असीं बेनती करते हैं कि इन्हां घरे आण के भी जिहड़े क्योंकि रजिस्टर्ड जिहड़े है एजेंट तो है नहीं कुछ, इन्होंने बच्चियों ने अगे भी असीं नाल आए, असीं पुलिस नूं भी दस्सिया कि इहोजे जिहड़े है गांह दी गांह ये अपने खास करके रिश्तेदारां नूं जां गरीब परिवार जिहड़ी जिन्हां दी इनकम कुछ भी नहीं जां लचार आ जिहड़ा उन्हां दीआं गल्लां विच आ जांदा उन्हां नूं ज्यादा ये पसंदे आ कि जिहड़े हैगे कोई मेन एजेंट जिहड़ा हैगे इन्हां दे पिछे होर आ, वो गांह दी गांह जिहड़े हैगे अपने बंदिआं नूं कह कहा के उन्हां कोल थोड़े बहुते उन्हां नूं पैसे दिंदे होणगे, उन्हां नूं जोड़ के इस तरह करदे आ। ना कि कुछ गल्लां तो होंदीआं जिहड़ी हुण आपां गल कर रहे हां, जिहड़ा टैलीविजन छुड़ूगा उहनूं पता लगूगा, जिहड़ा अखबार पढ़ूगा उहनूं पता लगूगा, कुछ आम पिंडां विच पता ही नहीं हुंदा। आम तो कोई आम की रुचि है नहीं कि मैं सारा कुछ देखना, जो चलता भी टैलीविजन मोहरे आप बह गए आप हर गल में पड़चोल करते हैं। हाँ, जो कुछ रगड़िया जाता वो जरूर देखता, जो कुछ
कोई रिश्तेदार भैन भरा बाहर चले गया जरूर अवेयर होंगे भी आ जी चीज तो बाकी जिन्हों तक तो नहीं है गल पहुंची वो जरूर असं ता ही दोबारा जोड़ा है फिर आप माध्यम राही प्रेस राही बेनती करना चाहते हैं कि जरूर यहोजे कोई एजेंट आन के घर के बुलाने तो उन्होंने झांचे में ना आओ क्योंकि मगरों जोड़ा है उन्हों का कोई वाली वारिश नहीं होंगे ना उन्होंने इतने पड़पता तो कई बार यहोजा बहुत व्डा जानी माली नुकसान बहुत वाला हो जाता ਜੁਲਾਈ ਨੂੰ ਅਸੀਂ ਭਾਰਤ ਤੋਂ ਇਰਾਕ ਲਈ ਗਏ ਸੀ ਸਾਨੂੰ ਪਹਿਲੇ ਦੁਬਈ ਦਾ ਵੀਜ਼ਾ ਦਿੱਤਾ ਗਿਆ ਸੀ ਮਨਦੀਪ ਕੌਰ ਨਾਮ ਹੈ ਫਗਵਾੜੇ ਤੋਂ ਕੁੜੀ ਹੈ ਮੇਰੀ ਕੋਈ ਸਹੇਲੀ ਸੀ ਉਹਨਾਂ ਨੇ ਉਹਨਾਂ ਦਾ ਨੰਬਰ ਦਿੱਤਾ ਸੀ ਕਿ ਉਹ ਉੱਥੇ ਮਤਲਬ ਉਹਨਾਂ ਦੀ ਕੋਈ ਨਿੱਜੀ ਕੰਪਨੀ ਆ ਉੱਥੇ ਕੁੜੀਆਂ ਨੂੰ ਲੈ ਕੇ ਜਾਂਦੇ ਆ ਮੈਂ ਉੱਥੇ ਰੈਸਟੋਰੈਂਟ ਦਾ ਕੰਮ ਕਿਹਾ ਗਿਆ ਸੀ ਅਤੇ 50,000 ਸੈਲਰੀ ਦੱਸੀ ਗਈ ਸੀ पासपोर्ट खोले जाके पासपोर्ट दे दो कहिंदे नहीं तुहानू कोई कंपनी वाला बंदा लैन आएगा रात दे 1 बजे सानू कोई वकील आया लैन पहले कहिंदे कि तुहानू 1 घंटे तक एक बंदा लैन आऊगा ਸਾਡਾ ਏਜੰਟ ਹੋਊਗਾ ਪਰ ਉੱਥੇ ਕੋਈ ਉਹਨਾਂ ਦਾ ਕੰਪਨੀ ਦਾ ਬੰਦਾ ਸੀ ਉਹ ਸਾਨੂੰ ਰਹਿਣ ਆਇਆ ਉਹ ਕਿਸੇ ਸਾਨੂੰ ਘਰ ਦੇ ਚੈਂਟ ਲੱਗਦਾ ਸੀ ਜਿਵੇਂ ਕੋਈ ਘਰ ਹੁੰਦਾ ਹੈ ਉੱਥੇ ਲੈ ਕੇ ਚਲਾ ਗਿਆ ਅਸੀਂ ਕਾਫੀ ਹੱਦ ਤੱਕ ਡਰ ਗਏ ਅਤੇ ਫਿਰ ਇੱਕ ਲੜਕੀ ਨੇ ਕਿਹਾ ਕਿ ਆ ਜਾਓ ਕਿਉਂਕਿ ਮੈਂ ਵੀ ਪੰਜਾਬੀ ਹਾਂ ਅਤੇ ਆਪਾਂ ਉੱਥੇ ਚਲੇ ਗਏ ਅੰਦਰ ਫਿਰ ਅਗਲੇ ਦਿਨ ਸਾਨੂੰ ਉਨ ਕੁੜੀਆਂ ਤੋਂ ਪਤਾ ਲੱਗਾ ਕਿ ਇੱਥੇ ਅਸੀਂ ਫਸ ਚੁੱਕੇ ਹਾਂ ਮਤਲਬ ਕਿ ਇੱਥੇ ਘਰਾਂ ਦਾ ਕੰਮ ਕਰਵਾਉਣ ਵਿੱਚ ਲਿਆਇਆ ਜਾਂਦਾ ਹੈ ਉੱਥੇ ਫਿਰ ਉਹ ਕਸਟਮਰ ਆਉਂਦੇ ਆ ਅਸੀਂ ਚਲੋ ਸਵੀਕਾਰ ਕਰ ਲਿਆ ਕਿ ਚਲੋ 2 ਸਾਲ ਹੁਣ ਕੰਮ ਕਰਾਂਗੇ ਅਤੇ ਵਾਪਸ ਚਲੇ ਜਾਵਾਂਗੇ ਪਰ ਉੱਥੇ ਘਰਾਂ ਦੇ ਕੰਮ ਵਿੱਚ ਕਸਟਮਰ ਲੈਣ ਆਉਂਦੇ ਆ ਉਹ ਪਛਾਣ ਕਰਕੇ ਲੈ ਕੇ ਜਾਂਦੇ ਜੇ ਕੋਈ ਚੰਗਾ ਨਹੀਂ ਲੱਗਦਾ ਤਾਂ ਉਹ ਵਾਪਸ ਛੱਡ ਜਾਂਦੇ ਅਤੇ ਘਰਾਂ ਦੇ ਵਿੱਚ ਜ਼ਬਰਦਸਤੀ ਕੰਮ ਕਰਵਾਇਆ ਜਾਂਦਾ ਹੈ ਬਹੁਤ ਜ਼ਿਆਦਾ ਕੰਮ ਕਰਵਾਉਂਦੇ ਆ ਦਿਨ ਰਾਤ ਸੌਣ ਨਹੀਂ ਦਿੰਦੇ ਖਾਣਾ ਨਹੀਂ ਦਿੰਦੇ ਹੈਗੇ ਕੁਛ ਵੀ ਖਾਣ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਆ ਮੇਰਾ ਇੰਨਾ ਸਰੀਰ ਲੜਦੀ ਨਾਲ ਭਰ ਚੁੱਕਾ ਸੀ ਇੰਨੀ ਇਨਫੈਕਸ਼ਨ ਵੱਧ ਚੁੱਕੀ ਸੀ ਕਿ ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਸੀ ਫਿਰ ਵੀ ਰਾਤ ਜਿਹਨੇ ਕੰਮ ਕਰਵਾਉਂਦੇ ਸੀ ਮਾਰ ਕੁਟਾਈ ਬਹੁਤ ਕਰਦੇ ਸੀ ਜੇ ਕੋਈ ਉਹਨਾਂ ਦੀ ਗੱਲ ਨਹੀਂ ਸੀ ਮੰਨਦਾ ਬਾਥਰੂਮ 'ਚ ਬੰਦ ਕਰ ਦਿੰਦੇ ਸੀ 5-5 ਦਿਨ ਲਈ ਖਾਣਾ ਪੀਣਾ ਕੁਝ ਨਹੀਂ ਸੀ ਦਿੰਦੇ ਕੁੜੀਆਂ ਸੀ ਕਾਫੀ ਇਹਨਾਂ ਦਾ ਗਰੁੱਪ ਬਣਿਆ ਹੋਇਆ ਹੈ ਮੀਰਾ ਚੌਹਾਨ ਆ ਇੱਕ ਲੜਕੀ ਦੀਪ ਕੌਰ ਆ ਸੋਨੂ ਆ ਮੇਜਰ ਸਿੰਘ ਅਲੀ ਇਹ ਕਾਫੀ ਬੰਦੇ ਸਾਰੇ ਰਲ ਕੇ ਫਸਾਉਂਦੇ ਆ ਕੁੜੀਆਂ ਨੂੰ ਹਾਂਜੀ ਪੰਜਾਬੀ ਉੱਧਰ ਵੀ ਪਾਕਿਸਤਾਨੀ ਵੀ ਆ ਕੱਪੜੇ ਉਤਾਰੇ ਜਾਂਦੇ ਆ ਜੇ ਕੋਈ ਜ਼ਬਰਦਸਤ ਕੰਮ ਨਹੀਂ ਕਰਦਾ ਕਹਿੰਦਾ ਕਿ ਬਿਮਾਰ ਉਹਨਾਂ ਨੂੰ ਜ਼ਬਰਦਸਤੀ ਕੰਮ ਲਈ ਫੋਰਸ ਕਰਦੇ ਆ ਉਹਨਾਂ ਦੇ ਕੱਪੜੇ ਉਤਾਰ ਕੇ ਸੜਕ 'ਚ ਖੜਾ ਕਰ ਦਿੰਦੇ ਜਲੀਲ ਕਰਦੇ ਆ ਬਹੁਤ ਜ਼ਿਆਦਾ ਖਾਣਾ ਨਹੀਂ ਦਿੰਦੇ ਸਾਨੂੰ 2 ਮਹੀਨੇ ਲਗਾਤਾਰ ਖਾਣਾ ਨਹੀਂ ਦਿੱਤਾ ਗਿਆ ਜ਼ਮੀਨ 'ਤੇ ਸਵਾਇਆ ਗਿਆ ਸਭ ਤੋਂ ਪਹਿਲਾਂ ਸੰਤ ਬਲਵੀਰ ਸਿੰਘ ਕੀਚਿਆਲ ਬਾਬਾ ਜੀ ਦਾ ਮੈਂ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਵਾਪਸ ਸਾਡੀ ਫੈਮਿਲੀ 'ਚ ਲਿਆਇਆ ਗਾ ਬਹੁਤ ਧੰਨਵਾਦ ਇਹਨਾਂ ਦਾ ਇੰਡੀਅਨ ਐਮਬੈਸੀ ਨੇ ਸਾਡੀ ਗੱਲ ਸੁਣੀ ਸਾਡੀ ਮਦਦ ਕੀਤੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਚਲੋ ਅਸੀਂ ਚਾਹੁੰਦੇ ਹਾਂ ਕਿ ਸਾਡੇ ਵਾਂਗ ਜਿਵੇਂ ਕੁੜੀਆਂ ਉੱਥੇ ਫਸੀਆਂ ਹੋਈਆਂ ਆ ਉਹਨਾਂ ਦਾ ਵੀ ਮਤਲਬ ਉਹਨਾਂ ਦੀ ਵੀ ਮਦਦ ਕੀਤੀ ਜਾਵੇ ਉਹਨਾਂ ਨੂੰ ਵੀ ਆਪਣੇ ਘਰਾਂ 'ਚ ਵਾਪਸ ਭੇਜਵਾਇਆ ਜਾਏ ਬਹੁਤ ਬਹੁਤ ਧੰਨਵਾਦ ਆ ਬਾਬਾ ਜੀ ਨੇ ਸਾਡੀ ਸੁਣੀ ਆ ਉਹ ਇਵੇਂ ਹੀ ਸਾਰੀਆਂ ਕੁੜੀਆਂ ਦੀ ਸੁਣੀ ਜਾਵੇ ਉੱਥੇ ਇਹ ਸਭ ਤੋਂ ਪਹਿਲਾਂ ਤਾਂ ਜਿਹੜੇ ਏਜੰਟ ਆ ਆਪਣੇ ਜ਼ਿਆਦਾ ਫਸਾਉਂਦੇ ਆ ਉੱਥੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ ਉਹਨਾਂ ਦੇ ਘਰ ਪਰਿਵਾਰ 'ਤੇ ਪਹਿਲਾਂ ਪੁੱਛਗਿੱਛ ਕੀਤੀ ਜਾਵੇ ਫਿਰ ਆਪਣੀਆਂ ਲੜਕੀਆਂ ਨੂੰ ਬਾਹਰ ਭੇਜਿਆ ਜਾਏ ਕਿ ਹਾਂ ਇਹ ਕੰਮ ਸਹੀ ਆ ਜਾਂ ਕਿਵੇਂ ਕਿਉਂਕਿ ਜ਼ਿਆਦਾਤਰ ਲੜਕੀਆਂ ਨਾਲ ਗਲਤ ਕੰਮ ਕਰਵਾਉਂਦੇ ਆ ਉੱਥੇ ਲੈ ਜਾ ਕੇ ਹਾਂਜੀ ਜ਼ਰੂਰ ਜੀ ਜਿਵੇਂ ਸਾਨੂੰ ਫਸਾਇਆ ਗਿਆ ਝੂਠ ਬੋਲ ਕੇ ਅਸੀਂ ਲੜਕੀਆਂ ਸਹੀ ਸਾਰਾ ਕੁਛ ਉੱਥੇ ਇੰਨਾ ਜ਼ਿਆਦਾ ਆਪਣੀਆਂ ਅੱਖਾਂ ਨਾਲ ਦੇਖਿਆ ਹੋਇਆ ਆ ਬਹੁਤ ਜ਼ਿਆਦਾ ਰੂਹ ਕੰਬ ਜਾਂਦੀ ਹੈ ਜਿਵੇਂ ਜਿਵੇਂ ਸਾਨੂੰ ਮਹਿਸੂਸ ਹੋਇਆ ਅਸੀਂ ਚਾਹੁੰਦੇ ਸਾਡੇ ਵਾਂਗ ਕੁਛ ਹੋਰ ਲੜਕੀ ਨਾਲ ਇੰਝ ਨਾ ਹੋਵੇ ਅਸੀਂ 10 ਜੁਲਾਈ ਨੂੰ ਇੱਥੋਂ ਇੰਡੀਆ ਤੋਂ ਦੁਬਈ ਗਏ ਸੀ ਉਹ ਮਨਦੀਪ ਏਜੰਟ ਸੀ ਸਾਡੀ
ਉਹਨੇ ਸਾਨੂੰ ਇੱਥੋਂ ਦੁਬਈ ਦਾ ਵੀਜ਼ਾ ਦਿੱਤਾ ਸੀ ਅਤੇ ਕਹਿੰਦੀ ਸੀਗੀ ਇਰਾਕ ਦਾ ਵੀਜ਼ਾ ਤੁਹਾਨੂੰ ਦੁਬਈ ਜਾ ਕੇ ਸੈਂਡ ਕਰੂੰਗੀ, ਅਤੇ ਕਹਿੰਦੀ ਸੀ ਦੁਬਈ ਦੀਆਂ ਟਿਕਟਾਂ ਅਤੇ ਵੀਜ਼ਾ ਦੁਬਈ ਹੀ ਤੁਸੀਂ ਪਾੜ ਦਿਓ। ਅਸੀਂ ਉਹ ਦੁਬਈ ਦਾ ਵੀਜ਼ਾ ਉੱਥੇ ਹੀ ਪਾੜ ਦਿੱਤਾ ਅਤੇ ਇਰਾਕ ਦਾ ਵੀਜ਼ਾ ਦੁਬਈ ਟੂ ਟਰਮੀਨੇਟ ਦੁਬਈ ਏਅਰਪੋਰਟ 'ਤੇ ਜਾ ਕੇ ਦਿਖਾਇਆ। ਅਤੇ ਉਹਨੇ ਫਿਰ ਸਾਨੂੰ ਉੱਥੇ ਇਰਾਕ ਦੀਆਂ ਟਿਕਟਾਂ ਸੈਂਡ ਕੀਤੀਆਂ। ਸਾਨੂੰ ਚੋਰੀ ਤੋਂ ਬੁਲਾਇਆ, ਉਹ ਕੰਟਰੀ ਬਿਲਕੁਲ ਨਹੀਂ ਸਹੀ ਹੈਗੀ। ਫਿਰ ਉੱਥੇ ਸਾਨੂੰ ਸੁਲੇਮਾਨੀ, ਅਸੀਂ ਇਰਾਕ ਦੇ ਵਿੱਚ ਗਏ, ਸਾਨੂੰ ਉੱਥੇ ਇੱਕ ਕੰਪਨੀ 'ਚ ਲੈ ਕੇ ਗਏ। ਉਹ ਕੰਪਨੀ ਬਿਲਕੁਲ ਨਹੀਂ ਸੀ ਸਹੀ। ਜਦੋਂ ਅਸੀਂ ਉੱਥੇ ਏਅਰਪੋਰਟ ਦੇ ਗਏ, ਅੰਦਰ ਗਏ, ਤਾਂ ਉੱਥੇ ਸਾਡੇ ਪਾਸਪੋਰਟ ਉਹਨਾਂ ਨੇ ਖੋਲ੍ਹੇ। ਉਹ ਕਹਿੰਦੇ ਸੀ ਤੁਸੀਂ ਇੱਥੇ ਆਏ ਕਿੱਦਾਂ ਆ। ਸਾਨੂੰ ਕੁਛ ਵੀ ਨਹੀਂ ਸੀ ਪਤਾ ਕਿ ਇਹਨਾਂ ਨੇ ਸਾਨੂੰ ਇੱਥੇ ਚੋਰੀ ਬੁਲਾਇਆ ਮਨਦੀਪ ਨੇ। ਅਤੇ ਫਿਰ ਉੱਥੇ ਉਹ ਇੱਕ ਅਸੀਂ ਮਨਦੀਪ ਨੂੰ ਜਾ ਕੇ ਕਾਲ ਕੀਤੀ ਏਅਰਪੋਰਟ 'ਤੇ ਕਿ ਸਾਨੂੰ ਇੱਥੋਂ ਕੌਣ ਲੈਣ ਆਊਗਾ। ਉਹ ਕਹਿੰਦੀ ਸੀਗੀ ਕਿ ਤੁਹਾਨੂੰ ਇੱਕ ਵਕੀਲ ਲੈ ਕੇ ਜਾਊਗਾ ਇੱਥੋਂ, ਤੁਸੀਂ ਇੱਥੇ ਵੇਟ ਕਰੋ। ਕਹਿੰਦੀ ਸੀ ਇੱਕ ਘੰਟੇ ਤੱਕ ਵਕੀਲ ਆਊਗਾ, ਪਰ ਅਸੀਂ ਅਜੇ ਉੱਥੇ 2 ਮਿੰਟ ਰੁਕੇ ਹਾਂ, ਉਦੋਂ ਹੀ ਉਹ ਵਕੀਲ ਆ ਗਿਆ ਅਤੇ ਸਾਡੇ ਪਾਸਪੋਰਟ ਲੈ ਕੇ ਸਾਨੂੰ ਉੱਥੇ ਚਲੇ ਗਿਆ। ਫਿਰ ਉਹ ਅਸੀਂ ਅਸੀਂ ਇੱਕ ਕੰਪਨੀ 'ਚ ਗਏ, ਉਹ ਕੰਪਨੀ ਦੇ ਸਾਨੂੰ ਬਹੁਤ ਡਰ ਲੱਗਿਆ ਕਿ ਇਹਨਾਂ ਨੇ ਸਾਡੇ ਪਾਸਪੋਰਟ ਵੀ ਖੋਲ੍ਹਿਆ, ਤਾਂ ਅਸੀਂ ਕੀ ਕਰੀਏ। ਉਹ ਕੰਪਨੀ ਇੱਕ ਘਰ ਦੇ ਵਾਂਗ ਸੀ, ਜੇਲਖਾਨੇ ਦੇ ਵਾਂਗ। ਉੱਥੇ ਸਾਨੂੰ ਇੱਕ ਰਾਧਿਕਾ ਨਾਮ ਦੀ ਕੁੜੀ ਸੀ, ਉਹਨੇ ਉੱਪਰੋਂ ਆਵਾਜ਼ ਦਿੱਤੀ ਕਿ ਤੁਸੀਂ ਡਰੋ ਨਾ, ਇੱਥੇ ਆ ਜਾਓ। ਫਿਰ ਅਸੀਂ ਉੱਪਰ ਗਏ ਅਤੇ ਜਦੋਂ ਉੱਪਰ ਜਾ ਕੇ ਦੇਖਿਆ, ਉਹ ਕਹਿੰਦੇ ਵੀ ਉਹਨਾਂ ਨੇ ਉਦੋਂ ਹੀ ਸਾਨੂੰ ਕਹਿਤਾ ਕਿ ਤੁਸੀਂ ਇੱਥੇ ਆਣ ਕੇ ਫਸ ਗਏ, ਬਹੁਤ ਵੱਡੀ ਤੁਸੀਂ ਗਲਤੀ ਕਰ ਦਿੱਤੀ ਇੱਥੇ ਆਣ ਕੇ। ਫਿਰ ਥੋੜ੍ਹੇ ਕੁ ਦਿਨ ਅਸੀਂ ਉਹ ਕੰਪਨੀ ਦੇ ਵਿੱਚ, ਹਾਂਜੀ, ਉੱਥੇ ਬਹੁਤ ਕੁੜੀਆਂ ਸੀ, ਵੀ 25 ਕੁੜੀਆਂ ਸੀਗੀਆਂ। ਅੱਧੀਆਂ ਨੇਪਾਲ ਦੀਆਂ ਸੀ, ਅੱਧੀਆਂ ਇੰਡੀਆ ਦੀਆਂ, ਅੱਧੀਆਂ ਪਾਕਿਸਤਾਨ ਦੀਆਂ ਵੀ ਕੁੜੀਆਂ ਸੀਗੀਆਂ। ਉਹਨਾਂ ਨੇ ਉਦੋਂ ਹੀ ਸਾਨੂੰ ਕਹਿਤਾ ਸੀ, ਕਹਿੰਦੇ ਬੱਚੇ ਤੁਸੀਂ ਇੱਥੇ ਆਣ ਕੇ ਫਸ ਗਏ ਆ, ਇਹ ਕੰਟਰੀ ਬਿਲਕੁਲ ਨਹੀਂ ਸਹੀ ਹੈਗੀ। ਪਰ ਜਿਹੜੀ ਉਹ ਮਨਦੀਪ ਸੀ, ਅਸੀਂ ਉਹਨੂੰ ਇੰਨੇ ਦਿਨ ਕਾਲ ਕੀਤੀ ਵੀ ਦੀਦੀ ਸਾਡੇ ਕੋਲ ਕੁਛ ਖਾਣ ਪੀਣ ਨੂੰ ਹੈਗਾ, ਤੁਸੀਂ ਸਾਨੂੰ ਕੁਛ ਦੇ ਕੇ ਜਾਓ। ਕਹਿੰਦੀ ਰਹੀ ਆਊਂਗੀ ਆਊਂਗੀ, ਪਰ ਉਹਨੇ ਸਾਡੀ ਇੱਕ ਵਾਰ ਵੀ ਬਾਤ ਨਹੀਂ ਉੱਥੇ ਜਾ ਕੇ ਪੁੱਛੀ। ਮਨਦੀਪ ਸਾਡੀ ਰਿਸ਼ਤੇਦਾਰ ਆ, ਹਾਂਜੀ, ਨਹੀਂ ਇਹ ਫਗਵਾੜੇ ਰਹਿੰਦੀ ਇੱਥੇ, ਨਹੀਂ ਹੁਣ ਇਰਾਕ ਚ, ਪਰ ਹੈ ਫਗਵਾੜੇ ਦੀ ਇਹ ਮੇਨ ਸਾਡੀ ਰਿਸ਼ਤੇਦਾਰ ਆ। ਹਾਂਜੀ, ਉਹਦੇ ਨਾਲ ਗੱਲਬਾਤ ਕਰਕੇ ਉਹਨੇ ਸਾਨੂੰ ਬੁਲਾਇਆ ਸੀ ਕਿ ਮੈਂ ਤੈਨੂੰ ਆਪਣੇ ਕੋਲ ਬੁਲਾਉਣਾ ਆ, ਪਰ ਮੈਨੂੰ ਨਹੀਂ ਸੀ ਪਤਾ ਕਿ ਉਹਨੇ ਹੋਰ ਕੰਪਨੀ ਦੇ ਵਿੱਚ ਬੁਲਾਉਣਾ ਹੈ। ਉੱਥੇ ਅਸੀਂ ਕੰਮ 'ਤੇ ਤਾਂ ਜਾਂਦੇ ਸੀ, ਪਰ ਉਹ ਸਾਨੂੰ ਪੈਸੇ ਵੀ ਬਿਲਕੁਲ ਨਹੀਂ ਸੀ ਦਿੰਦੇ। ਮੈਂ ਉੱਥੇ ਜਿੰਨਾ ਚਿਰ ਕੰਮ ਕੀਤਾ, ਇੱਕ ਪੈਸਾ ਨਹੀਂ ਮਿਲਿਆ ਮੈਨੂੰ। ਫਿਰ ਉੱਥੇ ਖਾਣ ਪੀਣ ਨੂੰ ਵੀ ਨਹੀਂ ਸੀ ਦਿੰਦੇ, ਆਲੂ ਚੌਲ ਹੀ ਦਿੰਦੇ ਸੀ ਬਸ ਉੱਥੇ। ਉਹ ਖਾ ਖਾ ਕੇ ਸਾਡੇ ਪੈਰ ਵੀ ਬਹੁਤ ਸੁੱਜ ਗਏ ਸੀਗੇ। ਫਿਰ ਬੜੀ ਉੱਥੇ ਅਸੀਂ ਪਰੇਸ਼ਾਨੀ ਝੱਲੀ। ਫਿਰ ਅਸੀਂ ਘਰਦਿਆਂ ਨੂੰ ਦੱਸਿਆ, ਮੇਰੇ ਸਾਹਮਣੇ ਇੱਕ ਕੁੜੀ ਨੂੰ ਉੱਥੇ ਇੰਨਾ ਮੈਡਮ ਨੇ ਕੁੱਟਿਆ ਕੰਪਨੀ 'ਚ ਬਹੁਤ ਜ਼ਿਆਦਾ। ਫਿਰ ਉਸ ਤੋਂ ਮੈਨੂੰ ਪਤਾ ਲੱਗ ਗਿਆ ਕਿ ਇਹ ਕੰਪਨੀ ਨਹੀਂ ਸਹੀ ਹੈਗੀ। ਫਿਰ ਮੈਂ ਆਪਣੇ ਘਰਦਿਆਂ ਨੂੰ ਦੱਸਿਆ, ਮੇਰੇ ਘਰ ਦੇ ਇੱਥੇ ਬਾਬਾ ਜੀ ਦੇ ਕੋਲ ਆਏ, ਇਹਨਾਂ ਨੇ ਸਾਡੀ ਮਦਦ ਕੀਤੀ, ਇਹਨਾਂ ਨੇ ਸਾਡੀ ਗੱਲ ਸੁਣੀ। ਫਿਰ ਇਹਨਾਂ ਨੇ ਉੱਧਰਲੀ ਅੰਬੈਸੀ ਨਾਲ ਗੱਲ ਕੀਤੀ, ਫਿਰ ਅੰਬੈਸੀ ਨੇ ਸਾਡੀ ਮਦਦ ਕੀਤੀ ਅਤੇ ਅਸੀਂ ਇੱਥੇ ਇੰਡੀਆ ਵਾਪਸ ਆਏ। ਸ਼ੋਸ਼ਣ ਵੀ ਕਰਦੇ ਸੀ ਉੱਥੇ, ਜਿਹੜੀ ਵੀ ਕੁੜੀ ਕੰਮ 'ਤੇ ਜਾਂਦੀ ਸੀ, ਜੇ ਉਹ ਕੁੜੀ ਵਾਪਸ ਆ ਜਾਂਦੀ ਸੀ ਕੰਮ ਤੋਂ ਕੰਪਨੀ 'ਚ, ਤਾਂ ਮੈਡਮਾਂ ਉਹਨਾਂ ਨੂੰ ਬਾਥਰੂਮ 'ਚ ਬੰਦ ਕਰਦੀਆਂ ਸੀ। ਇੱਕ ਇੱਕ ਦਿਨ 5-5 ਦਿਨ ਉਹਨਾਂ ਨੂੰ ਬਾਥਰੂਮ 'ਚ ਬੰਦ ਕਰਦੇ ਸੀ। ਫਿਰ ਖਾਣਾ ਨਹੀਂ ਸੀ ਦਿੰਦੇ ਉਹਨਾਂ ਨੂੰ, ਫਿਰ ਕੰਪਨੀ ਦੇ ਬਾਹਰ ਕਰ ਦਿੰਦੇ ਸੀ। ਇੱਕ ਨੇਪਾਲ ਦੀ ਕੁੜੀ ਨੂੰ ਖੁਦ ਇੱਕ ਦਿਨ ਮੇਰੀਆਂ ਅੱਖਾਂ ਦੇ ਸਾਹਮਣੇ ਉਹਨੂੰ ਸਾਰਾ ਦਿਨ ਬਾਹਰ ਖੜੀ ਰੱਖਿਆ। ਮੈਂ ਤਾਂ ਇਹੀ ਅਪੀਲ ਕਰਨਾ ਚਾਹੁੰਦੀ ਸਾਰੀਆਂ ਕੁੜੀਆਂ ਨੂੰ ਕਿ ਥੋੜ੍ਹੀ ਖਾ ਲਓ, ਇੱਥੇ ਖਾ ਲਓ, ਬਾਹਰ ਨਾ ਜਾਓ। ਮੇਰੀ ਇਹੀ ਬੇਨਤੀ ਆ ਸਾਰੀਆਂ ਕੁੜੀਆਂ ਅੱਗੇ। ਮਨਦੀਪ ਦੇ ਸਖ਼ਤ ਤੋਂ ਸਖ਼ਤ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨੇ ਸਾਨੂੰ ਰਿਸ਼ਤੇਦਾਰ ਹੋ ਕੇ ਸਾਨੂੰ ਖੁਦ ਉਹਨਾਂ ਨੇ ਫਸਾਇਆ। ਉਹ ਹੋਰ ਵੀ ਕੁੜੀਆਂ, ਪਤਾ ਨਹੀਂ ਉਹਨੇ ਕਿੰਨੀਆਂ ਕੁ ਕੁੜੀਆਂ ਨੂੰ ਫਸਾਇਆ ਹੋਣਾ ਉੱਥੇ ਸਖ਼ਤ ਤੋਂ ਸਖ਼ਤ ਕਾਰਵਾਈ ਕੀਤੀ ਜਾਵੇ।